My audible? हाँ जी चेक करो जी, एम आई ऑडिबल, स्क्रीन विजिबल है जी। चलो स्टार्ट करते हाँ जी, चलो स्टार्ट करते हाँ जी। एमसीक्यू कुछ ऐसे डिस्कस किते सी हाँ जी, कुछ एमसीक्यू असी डिस्कस किते सी, उस तो अगे करते हैं। कुछ एमसीक्यू असी डिस्कस कर चुके सी, दस्या जो किथे तक एमसीक्यू असी डिस्कस कर चुके सी, उस तो अगे डिस्कस करते हैं। आई थिंक 25 या 26 कर चुके सी। We have discussed that. हाँ जी चलो इथों दी स्टार्ट करते हैं। इस तो पहले वाले असी डिस्कस कर चुके हैं, तो आओ डिस्कस करते हैं। मध्य काल विच बटाई शब्द का अर्थ की है? बटाई प्रणाली जिन्हों आप कह दें, बटाई प्रणाली, ठीक है, बटाई प्रणाली, उसका मतलब की है? धार्मिक टैक्स है, मालिए की गणना करन दी, लैंड टैक्स कैलकुलेट करन दा मेथड है, वेल्थ टैक्स है या जायदाद टैक्स है? दसो जी, जेड़ा असी बटाई शब्द यूज करते, बंटाई नहीं है, बटाई है वैसे, बटाई प्रणाली, बंटाई प्रणाली, दस्या जो की है? शाबाश, दस्यो जी। वेरी वेल डन, बिल्कुल जी, बी ऑप्शन है जी, मालिए की गणना करने की प्रणाली है, मालिए की गणना करने की प्रणाली, बिल्कुल। लैंड टैक्स, एक मिनट वेट, की आंसर दिता होया सी? प्रॉपर्टी टैक्स है, नहीं जी, ये लैंड रेवेन्यू कैलकुलेट करने का मैथड है, बी ऑप्शन ही सही है जी, ठीक है, बी ऑप्शन ही सही है। चलो मध्य काल विच बटाई शब्द का अर्थ की है, तो कर लिया आप, बी ऑप्शन सही है। चलो नेक्स्ट देखते हैं, हाँ जी नेक्स्ट क्वेश्चन देखते हैं जी। हेठा दिते कथन एक दा लेवल अजर्शन ते रीजन। चलो अजर्शन है, शेरशाह वांग अकबर ने राज दी मुद्रा नू नियमित करन दी कोशिश की। अकबर लाइक शेरशाह ट्राई टू रेगुलेट द करंसी ऑफ द स्टेट। रीजन दिता है, एज इन द शेरशाह करंसी द चीफ कोपर क्वाइन ऑफ अकबर टाइम वाज द दाम। शेरशाह दी करंसी दी तरह अकबर दी करंसी दी भी मेन जेड़ा सी वो कोपर दा क्वाइन दाम सी। दस्या जो कि ये सही है या गलत है? अजर्शन हैगी है, शेरशाह वांग अकबर ने राज दी मुद्रा नू नियमित रेगुलर करन दी कोशिश की, जिवें शेरशाह दी मुद्रा विच अकबर दे समय दा मुख तांबे दा सिक्का दाम सी। दसो अजर्शन ते रीजन दोवें सही है, ते रीजन अजर्शन दा सही कारण है, या अजर्शन ते रीजन दोवें सही हन
पर रीजन अजर्शन दा सही कारण नहीं है, अजर्शन सही है पर रीजन गलत है, या अजर्शन गलत है पर रीजन सही है। दसो जी की आंसर आएगा। हाँ जी, आई थोड़ी टेक्निकल प्रॉब्लम करके थोड़ा लेट स्टार्ट होया, ठीक है, सॉरी फॉर दैट। हाँ जी, दसो जी की आंसर आएगा। मेडिवल हिस्ट्री दे विच मुगल साम्राज दे एडमिनिस्ट्रेशन दे कुछ क्वेश्चन पेंडिंग सी एमसीक्यू, वो आप डिस्कस कर रहे हैं जी। हाँ जी, की कारण बनेगा इसका, दसो जी, अजर्शन ते रीजन दोवें। बिल्कुल जी, वेरी वेल डन, ये आंसर दिता सुखदीप सामरा जी ने, ए ऑप्शन। बिल्कुल जी, अजर्शन ते रीजन दोवें सही है, और रीजन जेड़ा है वो करेक्ट एक्सप्लेनेशन है ए दी, तो दोवें सही है और करेक्ट एक्सप्लेनेशन है, दैट मीन आंसर ए ऑप्शन आएगा। अकबर ने भी शेरशाह की तरह रेगुलर करंसी की कोशिश की, और जेरी दाम करंसी है कोपर क्वाइन दाम है उसनू रेगुलेट किया। बिल्कुल जी सही है, कारण भी सही है बिल्कुल। चलो नेक्स्ट देख दे, नेक्स्ट। मध्यकाली भारतीय इतिहास के स्रोतों विचों चकला शब्द वर्त्या गया है, चकला जिहड़ा शब्द है चकला, द टर्म चकला हैज बीन यूज इन मेडिवल इंडियन हिस्ट्री, दिस वाज चकला की सी, आइडेंटिकल टू परगना सी, परगना दे समान सी, आइडेंटिकल टू सरकार, सरकार दे समान सी, टेरिटोरियल यूनिट बिटवीन सूबा एंड परगना, सूबा ते परगना दे विच द टेरिटोरियल यूनिट सी, बट नॉट आइडेंटिकल टू सरकार, पर सरकार दे आइडेंटिकल नहीं सी। और अच्छा बी क्लियर करना, लो जी लो हरगुण, आप पिछले क्वेश्चन दे चलते हैं, नन ऑफ द अबव, एना च कोई भी नहीं। चलो एंदा आंसर दे आ जो मैं इन्नी देर पिछला क्वेश्चन डिस्कस करदा बी। हाँ जी, जिहड़ा बेटा एंदे च अजर्शन ए सी बी, अकबर ने भी शेरशाह वांग जिवें मान लो मेन करंसी हुंदी, जिवें अपने हुण करंसी नोट चलदे आ 500 दे 100 दे, ਤਾਂ ਕਹਿੰਦੇ ਅਕਬਰ ਨੇ ਵੀ ਸ਼ੇਰਸ਼ਾਹ ਵਾਂਗ ਰੈਗੂਲਰ ਕਰੰਸੀ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ, ਇਹ ਅਜਰਸ਼ਨ ਹੈ। ਰੀਜ਼ਨ, ਹੁਣ ਕੋਈ ਵੀ ਕਰੰਸੀ ਰੈਗੂਲਰ ਕੀ ਹੁੰਦੀ ਹੈ, ਜਦੋਂ ਇੱਕ ਤਰ੍ਹਾਂ ਦੇ ਸਿੱਕੇ ਦੀ ਵਰਤੋਂ ਨੂੰ ਵਧਾਇਆ ਜਾਵੇ, ਤਾਂ ਉਹਨੇ ਜਿਹੜੀ ਕੋਪਰ ਦਾ ਸਿੱਕਾ ਸੀ ਦਾਮ, ਉਹਦੇ ਪ੍ਰਚਲਨ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ, ਇਹ ਉਸਦਾ ਕਾਰਨ ਦੱਸ ਦਿੱਤਾ। ਦੈਟ ਮੀਨ ਅਜਰਸ਼ਨ ਵੀ ਸਹੀ ਹੈ, ਰੀਜ਼ਨ ਵੀ ਸਹੀ ਹੈ, और ओ रीजन उसे अजर्शन का कारण दस्या गया, क्योंकि रेगुलर ताई होएगी जे तुसी एक डिनोमिनेशन नू, एक करंसी नू मुख करंसी बनाओगे, तो उन्हें जिहड़ी कोपर वाली करंसी है उसनू मुख करंसी बनाने की कोशिश की, तो इत्थे बेटा अजर्शन भी सही सी ते रीजन भी सही सी। मैनू दस दो, और रीजन अजर्शन का सही कारण भी सी, कि हरगू ने समझ लग गया या कोई होर डाउट सी तुहाडा। नेक्स्ट देखते हैं, जिहदी चकला एक टर्म है, चकला ओ की है, वह परगना के बराबर हुंदा है, परगना ही है, या सरकार के बराबर है, या सूबा ते परगना दे विच एक टेरिटोरियल यूनिट है, पर यह सरकार के बराबर नहीं है, नन ऑफ द अबव, दस्या जो की आंसर आएगा, दस्या जो की आंसर आएगा। हां जी बिल्कुल जी, सी ऑप्शन आएगा इसका, टेरिटोरियल यूनिट बिटवीन सूबा एंड परगना, सूबा की हो गया प्रांत, परगना की हो गया ब्लॉक, ये प्रांत ते ब्लॉक दे विच ता है, पर सरकार जिहड़ा जिले दे बराबर सी ओ यूनिट नहीं है, ठीक है, वह यूनिट नहीं है, बट नोट आइडेंटिकल टू सरकार, जदों आप यूनिट किते सी आपा क्या सी भी सब तो उपर सूबा है, सूबे तो नीचे जिहड़ा है वह सरकार है, और सरकार तो नीचे परगना है, परगना तो नीचे पिंड है गांव, ता जिहड़ा जिहड़ा यूनिट आप यूज करते हैं चकला, जिहड़ा चकला यूनिट है बेटा,
ਚਕਲਾ ਯੂਨਿਟ ਬਿਲਕੁਲ ਸੂਬਾ ਤੇ ਪਰਗਨਾ ਦੇ ਵਿੱਚ ਹੈ ਪਰ ਇਹਨੂੰ ਸਰਕਾਰ ਨਹੀਂ ਕਹਿ ਸਕਦੇ ਸਰਕਾਰ ਦੇ ਆਇਡੈਂਟੀਕਲ ਨਹੀਂ ਹੈ ਠੀਕ ਹੈ ਤਾਂ ਦੈਟ ਮੀਨ ਸਾਡਾ ਆਂਸਰ ਸੀ ਆਪਸ਼ਨ ਆਏਗਾ ਠੀਕ ਹੈ ਸਾਡਾ ਆਂਸਰ ਕੀ ਆਏਗਾ ਸੀ ਆਪਸ਼ਨ ਆਏਗਾ ਤਾਂ ਇੱਕ ਟਰਮ ਹੋਰ ਕਲੀਅਰ ਹੋ ਗਈ ਕਿਹੜੀ ਚਕਲਾ ਚਕਲਾ ਟਰਮ ਕਲੀਅਰ ਹੋ ਗਈ ਹਾਂਜੀ ਨੈਕਸਟ ਦੇਖਦੇ ਹਾਂ ਵਿਦ ਰੈਫਰੈਂਸ ਟੂ ਮੁਗਲ ਇੰਡੀਆ ਵਟ ਇਜ਼ ਆਰ ਡਿਫਰੈਂਸਿਸ ਬਿਟਵੀਨ ਜਾਗੀਰਦਾਰ ਤੇ ਜ਼ਮੀਂਦਾਰ ਬੜਾ ਇੰਪੋਰਟੈਂਟ ਕੁਐਸਚਨ ਹੈ ਜਾਗੀਰਦਾਰ ਤੇ ਜ਼ਮੀਂਦਾਰ ਅਸੀਂ ਵੀ ਦੋਵਾਂ ਨੂੰ ਲਗਭਗ ਇੱਕੋ ਚੀਜ਼ ਗਿਣ ਲੈਂਦੇ ਹਾਂ ਤੇ ਇਹਨਾਂ ਚ ਫਰਕ ਕੀ ਹੈ ਜਾਗੀਰਦਾਰ ਤੇ ਜ਼ਮੀਂਦਾਰ ਚ ਜਾਗੀਰਦਾਰ ਵਰ ਹੋਲਡਰਸ ਆਫ ਦ ਲੈਂਡ ਅਸਾਈਨਮੈਂਟ ਇਨ ਲਿਊ ਆਫ ਜੁਡੀਸ਼ੀਅਲ ਐਂਡ ਪੁਲਿਸ ਡਿਊਟੀਜ਼ ਵੇਅਰ ਆਰ ਜ਼ਮੀਂਦਾਰ ਵਰ ਹੋਲਡਰਸ ਆਫ ਰੈਵਨਿਊ ਰਾਈਟਸ ਵਿਦਆਊਟ ਓਬਲੀਗੇਸ਼ਨ ਟੂ ਪਰਫੋਰਮ ਐਨੀ ਡਿਊਟੀ ਅਦਰ ਦੈਨ ਰੈਵਨਿਊ ਕੁਲੈਕਸ਼ਨ ਜਿਹੜੇ ਜਾਗੀਰਦਾਰ ਨੇ ਇਹ ਨਿਆਇਕ ਅਤੇ ਪੁਲਿਸ ਫਰਜ਼ਾਂ ਦੇ ਬਦਲੇ ਜ਼ਮੀਨਾਂ ਦੇ ਧਾਰਕ ਸਨ ਜਿਨ੍ਹਾਂ ਨੇ ਨਿਆਂ ਕਰਨਾ ਹੁੰਦਾ ਸੀ ਪੁਲਿਸ ਦੇ ਫਰਜ਼ ਨਿਭਾਉਣੇ ਹੁੰਦੇ ਸੀ ਔਰ ਉਹਨਾਂ ਦੇ ਬਦਲੇ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਜਾਂਦੀਆਂ ਸੀ ਜਦੋਂ ਕਿ ਜ਼ਮੀਂਦਾਰ ਮਾਲੀਆ ਜਿਹੜਾ ਲੈਂਡ ਟੈਕਸ ਹੈਗਾ ਦੇ ਅਧਿਕਾਰ ਦਿੱਤੇ ਗਏ ਸੀ ਉਹਨਾਂ ਨੂੰ ਜੋ ਮਾਲੀਆ ਇਕੱਠਾ ਕਰਨ ਤੋਂ ਇਲਾਵਾ ਕੋਈ ਵੀ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਨਹੀਂ ਸੀ ਉਹਨਾਂ ਉਹਨਾਂ ਦਾ ਕੰਮ ਸਿਰਫ ਲੈਂਡ ਟੈਕਸ ਇਕੱਠੇ ਕਰਨਾ ਸੀ ਦੂਸਰਾ ਜਾਗੀਰਦਾਰ ਨੂੰ ਜ਼ਮੀਨਾਂ ਦੀ ਵੰਡ ਖਾਨਦਾਨੀ ਸੀ ਵੰਸ਼ਜ ਸੀ ਜ਼ਮੀਂਦਾਰਾਂ ਦੇ ਮਾਲੀਏ ਦਾ ਅਧਿਕਾਰ ਖਾਨਦਾਨੀ ਨਹੀਂ ਸੀ ਜਿਹੜੇ ਜਾਗੀਰਦਾਰ ਹੁੰਦੇ ਸੀ ਉਹਨਾਂ ਦੀ ਜਿਹੜੀ ਅਲੋਟਿਡ ਜ਼ਮੀਨ ਹੈ ਉਹ ਪੁਖਤਾ ਵੱਲੋਂ ਚੱਲਦੀ ਸੀ ਪੂਰਵਜਾਂ ਵੱਲੋਂ ਚੱਲਦੀ ਸੀ ਜਦੋਂ ਕਿ ਜ਼ਮੀਂਦਾਰ ਜਿਹੜੇ ਸੀ ਉਹਨਾਂ ਦਾ ਵੰਸ਼ਜ ਨਹੀਂ ਸੀ ਜ਼ਮੀਨ ਦੀ ਜਿਹੜੀ ਅਲੋਟਮੈਂਟ ਹੈ ਉਹ ਵੰਸ਼ਜ ਨਹੀਂ ਸੀ ਹਾਂਜੀ ਲੈਂਡ ਅਸਾਈਨਮੈਂਟ ਟੂ ਜਾਗੀਰਦਾਰ ਵਰ ਹੈਰੀਡੀਟਰੀ ਹੈਡ ਰੈਵਨਿਊ ਰਾਈਟਸ ਆਫ ਜ਼ਮੀਂਦਾਰ ਵਰ ਨੋਟ ਹੈਰੀਡੀਟਰੀ ਤਾਂ ਇਹਨਾਂ ਚੋਂ ਕਿਹੜੀ ਗੱਲ ਸਹੀ ਹੈ ਸਿਰਫ ਪਹਿਲੀ ਜਾਂ ਦੂਸਰੀ ਜਾਂ ਦੋਵੇਂ ਜਾਂ ਦੋਵਾਂ ਚੋਂ ਕੋਈ ਨਹੀਂ ਦੱਸੋ ਜੀ ਇਹਨਾਂ ਚੋਂ ਕਿਹੜੀ ਗੱਲ ਸਹੀ ਹੈ ਇਹਨਾਂ ਵਿੱਚੋਂ ਕਿਹੜੀ ਗੱਲ ਸਹੀ ਹੈ ਦੱਸੋ ਜੀ ਸ਼ਾਬਾਸ਼ ਹਾਂਜੀ ਇਹਦਾ ਆਂਸਰ ਡੀ ਆਪਸ਼ਨ ਹੈ ਡੀ ਆਪਸ਼ਨ ਸਮਝਿਆ ਜੋ ਕਿਉਂ ਹੈ ਨਾ ਹੀ ਪਹਿਲੀ ਗੱਲ ਸਹੀ ਆ ਨਾ ਹੀ ਦੂਜੀ ਗੱਲ ਜਿਹੜੀ ਜਾਗੀਰਦਾਰ ਤੇ ਜ਼ਮੀਂਦਾਰ ਹੈ ਇਹ ਅਲੱਗ ਅਲੱਗ ਏਰੀਆ ਦੇ ਵਿੱਚ ਅਲੱਗ ਅਲੱਗ ਫੰਕਸ਼ਨ ਪਰਫੋਰਮ ਕਰਦੇ ਸੀ ਔਰ ਕਈ ਥਾਵਾਂ ਤੇ ਇਹ ਆਇਡੈਂਟੀਕਲ ਵੀ ਸੀ ਦੈਟ ਮੀਨ ਜਾਗੀਰਦਾਰ ਤੇ ਜ਼ਮੀਂਦਾਰ ਇੱਕੋ ਹੀ ਚੀਜ਼ ਕਾਊਂਟ ਹੁੰਦੇ ਸੀ ਕਈ ਏਰੀਆ ਦੇ ਵਿੱਚ ਕਈ ਏਰੀਆ ਚ ਅਲੱਗ ਅਲੱਗ ਰੋਲ ਪਰਫੋਰਮ ਕਰਦੇ ਸੀ ਤਾਂ ਇਹਨਾਂ ਦੀ ਕੋਈ ਵੀ ਜਿਹੜੀ ਪ੍ਰੋਪਰ ਡਿਸਟਿੰਕਸ਼ਨ ਜਿਹੜੀ ਹੈ ਉਹ ਨਹੀਂ ਹੈ ਠੀਕ ਹੈ ਜਾਗੀਰਦਾਰ ਵਰ ਹੋਲਡਰਸ ਆਫ ਲੈਂਡ ਅਸਾਈਨਮੈਂਟ ਜਾਗੀਰਦਾਰ ਨੂੰ ਜਿਹੜੀ ਲੈਂਡ ਅਸਾਈਨਮੈਂਟ ਦਿੱਤੀ ਗਈ ਸੀ ਉਹ ਉਹਨਾਂ ਦੇ ਜੁਡੀਸ਼ੀਅਲ ਤੇ ਪੁਲਿਸ ਡਿਊਟੀ ਦੇ ਬਦਲੇ ਦਿੱਤੀ ਗਈ ਸੀ ਵੇਅਰ ਆਸ ਜ਼ਮੀਂਦਾਰ ਵਰ ਹੋਲਡਰਸ ਆਫ ਰੈਵਨਿਊ ਰਾਈਟ ਜ਼ਮੀਂਦਾਰ ਨੂੰ ਜਿਹੜੇ ਰੈਵਨਿਊ ਦੇ ਰਾਈਟ ਦਿੱਤੇ ਗਏ ਸੀ ਵਿਦਆਊਟ ਓਬਲੀਗੇਸ਼ਨ ਟੂ ਪਰਫੋਰਮ ਐਨੀ ਡਿਊਟੀ ਅਦਰ ਦੈਨ ਰੈਵਨਿਊ ਕੁਲੈਕਸ਼ਨ ਉਹਨਾਂ ਨੂੰ ਕੋਈ ਹੋਰ ਕੰਮ ਨਹੀਂ ਕਰਨਾ ਪੈਂਦਾ ਸੀ ਪਰ ਉਹਨਾਂ ਨੂੰ ਕਰਨੇ ਪੈਂਦੇ ਸੀ ਕਈ ਹੋਰ ਕੰਮ ਜ਼ਮੀਂਦਾਰਾਂ ਨੂੰ ਜਿਹੜੇ ਲੈਂਡ ਅਸਾਈਨਮੈਂਟ ਟੂ ਜਾਗੀਰਦਾਰ ਵਰ ਹੈਰੀਡੀਟਰੀ ਹੈ ਐਂਡ ਹੈਡ ਰੈਵਨਿਊ ਰਾਈਟਸ ਆਫ ਜ਼ਮੀਂਦਾਰ ਵਰ ਨੋਟ ਹੈਰੀਡੀਟਰੀ ਜਿਹੜੇ ਜਾਗੀਰਦਾਰ ਦੇ ਰਾਈਟ ਸੀ ਉਹ ਹੈਰੀਡੀਟਰੀ ਸੀ ਜ਼ਮੀਂਦਾਰ ਦੇ ਰਾਈਟਸ ਹੈਰੀਡੀਟਰੀ ਨਹੀਂ ਸੀ ਨਹੀਂ ਜੀ ਇਹ ਵੀ ਗੱਲ ਗਲਤ ਹੈ ਵੈਸੇ ਮੈਂ ਤੁਹਾਨੂੰ ਦੱਸਦਾ ਬਈ ਮੁਗਲ ਸਮਰਾਜ ਦੇ ਵਿੱਚ ਅਸੀਂ ਮਨਸਬਦਾਰੀ ਪ੍ਰਣਾਲੀ ਕੀਤੀ ਹੈ ਮਨਸਬਦਾਰੀ ਪ੍ਰਣਾਲੀ ਦੇ ਵਿੱਚ ਕੀ ਸੀ ਜਿਹੜਾ ਮਨਸਬਦਾਰ ਹੈ ਉਸਨੂੰ ਇੱਕ ਸੈਨਾ ਰੱਖਣੀ ਹੁੰਦੀ ਸੀ ਉਹਦੇ ਬਦਲੇ ਉਹਨੂੰ ਇੱਕ ਜ਼ਮੀਨ ਦੇ ਰਾਈਟ ਦੇ ਦਿੱਤੇ ਜਾਂਦੇ ਸੀ ਲੈਂਡ ਰੈਵਨਿਊ ਇਕੱਠਾ ਕਰਨ ਦੇ ਕਿ ਉਹ ਲੈਂਡ ਰੈਵਨਿਊ ਉੱਥੇ ਦੇ ਲੋਕਾਂ ਕੋਲ ਇਕੱਠਾ ਕਰਦਾ ਸੀ ਉਸਦਾ ਕੁਝ ਹਿੱਸਾ ਆਪਦੇ ਕੋਲ ਰੱਖਦਾ ਸੀ ਜਿਹਦੇ ਨਾਲ ਉਹ ਸੈਨਾ ਪ੍ਰੋਵਾਈਡ ਕਰਦਾ ਸੀ ਰਾਜੇ ਨੂੰ ਔਰ ਉਸਦਾ ਕੁਝ ਹਿੱਸਾ ਉਹ ਰਾਜੇ ਨੂੰ ਭੇਜਦਾ ਸੀ ਤਾਂ ਮਨਸਬਦਾਰੀ ਪ੍ਰਣਾਲੀ ਜਿਹੜੀ ਹੈ
ਉਹ ਸੀ ਇਹ ਜ਼ਮੀਂਦਾਰ ਤੇ ਜਗੀਰਦਾਰ ਜਿਹੜੀ ਪ੍ਰਣਾਲੀ ਹੈ ਇਹ ਜ਼ਿਆਦਾ ਜਿਹੜੀ ਹੈ ਸਮੰਤਵਾਦੀ ਜਿਹਦਾ ਪ੍ਰੀ ਮੈਡੀਵਲ ਹਿਸਟਰੀ ਦਾ ਸਮਾਂ ਹੈ ਉੱਥੇ ਇਹ ਜ਼ਿਆਦਾ ਸੀ ਔਰ ਮੁਗਲ ਐਮਪਾਇਰ ਦੇ ਵਿੱਚ ਇਹ ਅਲੱਗ ਅਲੱਗ ਏਰੀਆ ਚ ਇਹਨਾਂ ਦਾ ਅਲੱਗ ਅਲੱਗ ਸਟਰਕਚਰ ਸੀ ਮੈਨੂੰ ਦੱਸਿਆ ਜੋ ਕਿ ਇਹ ਸਮਝ ਲੱਗ ਗਿਆ ਬਿਲਕੁਲ ਹੇਠ ਲਿਖੀਆਂ ਮੁਗਲ ਕਾਲ ਦੀਆਂ ਕਿਹੜੀਆਂ ਨਹਿਰਾਂ ਦਾ ਨਿਰਮਾਣ ਫਿਰੋਜ਼ ਸ਼ਾਹ ਦੇ ਰਾਜ ਪ੍ਰਵਾਹ ਨੂੰ ਬਹਾਲ ਕਰਕੇ ਕੀਤਾ ਸੀ ਹਾਂਜੀ ਵਿਚ ਆਫ ਦਾ ਫੋਲੋਇੰਗ ਮੁਗਲ ਪੀਰੀਅਡ ਕੈਨਾਲਸ ਵਾਸ ਕੰਸਟਰਕਟਿਡ ਬਾਈ ਰੀਸਟੋਰਿੰਗ ਦਾ ਰਾਜ ਵਾਹਵਾ ਉਹ ਫਿਰੋਜ਼ ਸ਼ਾਹ ਕਿਹੜੀਆਂ ਨਹਿਰਾਂ ਦਾ ਨਿਰਮਾਣ ਕੀਤਾ ਸੀ ਵਿਚ ਆਫ ਦਾ ਫੋਲੋਇੰਗ ਮੁਗਲ ਪੀਰੀਅਡ ਕੈਨਲਸ ਸ਼ੇਖ ਨੂਨੀ ਸ਼ਹਾਬ ਨਹਿਰ ਨਹਿਰੇ ਬਹਿਸ਼ਤ ਜਾਂ ਨਹਿਰੇ ਆਗਰਾ ਇਹ ਜਿਹੜਾ ਰਾਜ ਪ੍ਰਵਾਹ ਹੈ ਤੁਸੀਂ ਸ਼ਾਇਦ ਸੁਣਿਆ ਹੋਣਾ ਇਹ ਵਰਲਡ ਨਹਿਰਾਂ ਦੇ ਲਈ ਵਰਤਿਆ ਜਾਂਦਾ ਹੈ ਰਾਜ ਪ੍ਰਵਾਹ ਠੀਕ ਹੈ ਹਾਂਜੀ ਹੇਠ ਲਿਖੀਆਂ ਮੁਗਲ ਕਾਲ ਦੀਆਂ ਕਿਹੜੀਆਂ ਨਹਿਰਾਂ ਦਾ ਨਿਰਮਾਣ ਫਿਰੋਜ਼ ਸ਼ਾਹ ਦੇ ਰਾਜ ਪ੍ਰਵਾਹ ਨੂੰ ਬਹਾਲ ਕਰਨ ਲਈ ਕੀਤਾ ਗਿਆ ਸੀ ਸ਼ੇਖ ਨੂਨੀ ਸ਼ਹਾਬ ਨਹਿਰ ਨਹਿਰੇ ਬਹਿਸ਼ਤ ਜਾਂ ਨਹਿਰੇ ਆਗਰਾ ਦੱਸਿਆ ਜੋ ਜੀ ਪਹਿਲੇ ਮੈਨੂੰ ਦੱਸੋ ਜ਼ਮੀਂਦਾਰ ਤੇ ਜਗੀਰਦਾਰੀ ਤੇ ਮਨਸਬਦਾਰੀ ਕੀ ਇਹ ਚੀਜ਼ਾਂ ਕਲੀਅਰ ਹੋਈਆਂ ਹਾਂਜੀ ਇਹਦੇ ਵਿੱਚੋਂ ਜਿਹੜੀ ਸ਼ਹਾਬ ਨਹਿਰ ਹੈ ਸ਼ਹਾਬ ਨਹਿਰ ਵਿਚ ਆਫ ਦਾ ਫੋਲੋਇੰਗ ਮੁਗਲ ਪੀਰੀਅਡ ਕੈਨਲਸ ਵਾਜ ਕੰਸਟਰਕਟਿਡ ਬਾਈ ਰੀਸਟੋਰਿੰਗ ਦਾ ਰਾਜ ਪ੍ਰਵਾਹ ਉਹ ਫਿਰੋਜ਼ ਸ਼ਾਹ ਤਾਂ ਇਹਨਾਂ ਵਿੱਚੋਂ ਕਿਹੜੀ ਮੁਗਲ ਪੀਰੀਅਡ ਦੇ ਵਿੱਚ ਜਿਹੜੀ ਕਿਹੜੀ ਕਨਾਲ ਹੈ ਜਿਹੜੀ ਫਿਰੋਜ਼ ਸ਼ਾਹ ਸਮੇਂ ਦੀ ਜਿਹੜੀ ਕਨਾਲ ਸੀ ਉਸ ਨੂੰ ਦੁਬਾਰਾ ਕੰਸਟਰਕਟ ਕਰਕੇ ਕੀਤਾ ਗਿਆ ਸੀ ਦੈਟ ਇਜ ਸ਼ਹਾਬ ਨਹਿਰ ਉਹ ਕਿਹੜੀ ਸੀ ਸ਼ਹਾਬ ਨਹਿਰ ਸੀ ਸ਼ਹਾਬ ਨਹਿਰ ਬਿਲਕੁਲ ਜੀ ਵੈਰੀ ਵੈਰੀ ਹਾਂਜੀ ਹੁਣ ਮਿਊਜ਼ਿਕ ਪੇਂਟਿੰਗ ਆਫ ਮੁਗਲ ਪੀਰੀਅਡ ਦੇ ਉੱਪਰ ਕੁਝ ਕੁਐਸਚਨ ਹੈ ਮੁਗਲ ਪੀਰੀਅਡ ਦੀਆਂ ਪੇਂਟਿੰਗਸ ਤੇ ਮਿਊਜ਼ਿਕ ਦੇ ਉੱਪਰ ਤਾਂ ਚਲੋ ਦੇਖਦੇ ਹਾਂ ਜੀ ਪਹਿਲਾ ਕੁਐਸਚਨ ਹੈ ਜੀ ਮੁਗਲ ਚਿੱਤਰਾਂ ਬਾਰੇ ਕਿਹੜਾ ਕਥਨ ਸਹੀ ਹੈ ਇਹਨਾਂ ਚ ਲੜਾਈ ਦਾ ਦ੍ਰਿਸ਼ ਹੁੰਦਾ ਸੀ ਲੜਾਈ ਦਾ ਦ੍ਰਿਸ਼ ਹੁੰਦਾ ਸੀ ਇਹਨਾਂ ਚ ਐਨੀਮਲ ਬਰਡਸ ਐਂਡ ਨੈਚੁਰਲ ਸੀਨ ਹੁੰਦੇ ਸੀ ਪਸ਼ੂ ਪੰਛੀ ਅਤੇ ਕੁਦਰਤੀ ਦ੍ਰਿਸ਼ ਹੁੰਦੇ ਸੀ ਕੋਰਟੀਅਰਸ ਡਿਪਿਕਟਿੰਗ ਹੁੰਦੇ ਸੀ ਦਰਬਾਰੀਆਂ ਨੂੰ ਦਰਸਾਇਆ ਜਾਂਦਾ ਸੀ ਦੱਸਿਆ ਜੋ ਇਹ ਆਪਾਂ ਪੜ੍ਹਿਆ ਸੀ ਰਾਜ ਪ੍ਰਵਾਹ ਮੀਨਸ ਰਾਜ ਵੱਲੋਂ ਜਿਹੜੀਆਂ ਵਾਟਰ ਰਿਵਰਾਈਨ ਸਿਸਟਮ ਡਿਵੈਲਪ ਕੀਤਾ ਜਾਵੇ ਉਹਨੂੰ ਰਾਜ ਪ੍ਰਵਾਹ ਕਿਹਾ ਜਾਂਦਾ ਹੈ ਠੀਕ ਹੈ ਰਾਜ ਵੱਲੋਂ ਜਿਹੜੀਆਂ ਰਿਵਰਾਈਨ ਸਿਸਟਮ ਠੀਕ ਹੈ ਡਿਵੈਲਪ ਕੀਤਾ ਜਾਵੇ ਉਹਨੂੰ ਰਾਜ ਪ੍ਰਵਾਹ ਕਿਹਾ ਜਾਂਦਾ ਹਾਂਜੀ ਬਿਲਕੁਲ ਜੀ ਆਲ ਆਫ ਦਾ ਅਬਵ ਹੈ ਬੈਟਲ ਸੀਨ ਦਾ ਵੀ ਜ਼ਿਕਰ ਸੀ ਐਨੀਮਲ ਬਰਡਸ ਦਾ ਸੀ ਕੋਟਲ ਡਿਪਿਕਟਿੰਗ ਦਾ ਸੀ ਠੀਕ ਹੈ ਤਾਂ ਆਲ ਆਫ ਦਾ ਅਬਵ ਹੈ ਬਿਲਕੁਲ ਜੀ ਮਨਸੂਰ ਪੰਛੀ ਵੈਰੀ ਗੁੱਡ ਅਜੇ ਨੇ ਦੱਸਿਆ ਹਾਂਜੀ ਦਾ ਫਾਊਂਡੇਸ਼ਨ ਆਫ ਮੁਗਲ ਪੇਂਟਿੰਗ ਵਾਸ ਲੇਡ ਬਾਈ ਦੱਸਿਆ ਜੋ ਮੁਗਲ ਚਿੱਤਰਕਾਰੀ ਦੀ ਨੀਂਹ ਕਿਸ ਦੁਆਰਾ ਰੱਖੀ ਗਈ ਕੀ ਅਕਬਰ ਦੁਆਰਾ ਹਿਮਾਯੂ ਦੁਆਰਾ ਜਹਾਂਗੀਰ ਦੁਆਰਾ ਜਾਂ ਸ਼ਾਹਜਹਾਂ ਦੁਆਰਾ ਮੁਗਲ ਚਿੱਤਰਕਾਰੀ ਦੀ ਨੀਂਹ ਕਿਸ ਦੁਆਰਾ ਰੱਖੀ ਗਈ ਦੱਸੋ ਜੀ ਮੁਗਲ ਚਿੱਤਰਕਾਰੀ ਦੀ ਨੀਂਹ ਕਿਸ ਦੁਆਰਾ ਰੱਖੀ ਗਈ ਦੱਸੋ ਜੀ ਆਪਾਂ ਡਿਸਕਸ ਕੀਤਾ ਸੀ ਮੁਗਲ ਚਿੱਤਰਕਾਰੀ ਦੀ ਨੀਂਹ ਕਿਸ ਦੁਆਰਾ ਰੱਖੀ ਗਈ ਨੀਂਹ ਫਾਊਂਡੇਸ਼ਨ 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 ਰੱਖੀ ਗਈ ਹਿਮਾਯੂ ਦੁਆਰਾ ਜਿਹੜੀ ਪੇਂਟਿੰਗ ਆਪਾਂ ਡਿਸਕਸ ਕੀਤਾ ਸੀ ਵੀ ਪੇਂਟਿੰਗ ਦੇ ਉੱਤੇ ਜਿਹੜਾ ਕੰਮ ਹੈ ਉਹ ਹਿਮਾਯੂ ਦੇ ਟਾਈਮ ਤੇ ਸ਼ੁਰੂ ਹੋਇਆ ਕੁਝ ਚਿੱਤਰਕਾਰਾਂ ਨੂੰ ਲੈ ਕੇ ਆਇਆ ਸੀ ਫਿਰ ਅਕਬਰ ਦੇ ਟਾਈਮ ਦੇ ਦੋ ਚਿੱਤਰਕਾਰ ਬਸਾਵਨ ਤੇ ਕੀਤੇ ਸੀ ਆਪਾਂ ਦਸਾਵਨ ਠੀਕ ਹੈ
और फिर आपा जहांगीर दे टाइम किता भी ये चरम ते पहुंची है ना, ता उन्हें पूछा सी भी ये शुरू किस टाइम ते किता गया। हां जी, ता जेड़ा इंदा बेस है नी है वो किंदे टाइम ते रखी गई, हिमायू दे द्वारा। बिल्कुल बिल्कुल, चलो जी नेक्स्ट डिस्कस करते हैं। द मुगल स्कूल ऑफ पेंटिंग फॉर्म द स्पाइनल कोड ऑफ वेरियस स्कूल्स ऑफ इंडियन मिनिएचर आर्ट्स, विच वन ऑफ द फॉलोइंग पेंटिंग स्टाइल वॉज नॉट इफेक्टेड बाय मुगल पेंटिंग। मुगल स्कूल ऑफ पेंटिंग ने भारतीय लघु कला के वख वख स्कूलों की रीढ़ की हड्डी बनाई, मतलब कि बैकबोन तैयार की। हेठ लिखिया पेंटिंग शैलियां विचू केड़ी एक मुगल पेंटिंग द्वारा प्रभावित नहीं हुई सी, जेरी मुगल स्कूल ऑफ पेंटिंग दे नाल जेरी कला प्रभावित नहीं हुई है, दस्या जो। द मुगल स्कूल ऑफ पेंटिंग फॉर्म द स्पाइनल कोड ऑफ वेरियस स्कूल्स ऑफ इंडियन मिनिएचर आर्ट्स, विच वन ऑफ द फॉलोइंग पेंटिंग स्टाइल वॉज नॉट इफेक्टेड बाय मुगल पेंटिंग। की पहाड़ी स्टाइल है या राजस्थानी स्टाइल है या कांगड़ा स्टाइल है या कालीगट्टा स्टाइल है, केड़ी जेरी पेंटिंग स्टाइल है वो मुगल्स दे नाल इफेक्टेड नहीं हुई, दस्या जो जी। शाबाश, कालीगट्टा स्टाइल जेरी है, कालीगट्टा वो स्टाइल इफेक्टेड नहीं होया सी, ठीक है। पहाड़ी स्टाइल विच भी चेंज आया सी, राजस्थानी स्टाइल दे विच भी चेंज आया सी, कांगड़ा स्टाइल जेरियां अपनियां नॉर्थ वालियां इधर हैगी हैं पैटर्न ओना दे विच चेंज आया सी, ठीक है, जेरियां इधर वाले एरिया च, ठीक है। कालीगट्टा स्टाइल दे विच चेंज नहीं आया। Who did illustrate दास्ताने अमीर हमजा, आपा डिस्कस किता सी दास्ताने अमीर हमजा नु किसने लिखिया इलिस्ट्रेट किता, दास्ताने अमीर हमजा किता सी, अब्दुल समद ने के मंजूर ने या मीर सैयद अली ने या अबुल हसन ने, दस्या जो। दास्ताने अमीर हमजा पेंटिंग दी कलेक्शन डिस्कस कीती सी आपा, दास्ताने अमीर हमजा, मैनू दस्या जो राजा केड़ा सी शासक केड़ा सी ए भी दस्या जो। दास्ताने अमीर हमजा आपा डिस्कस कीता सी, मुगल शासक केड़ा सी ओ दू ओ भी दसो, और दास्ताने मीर अमीर हमजा किंदे द्वारा लिखी गई लिस्टेड, अब्दुल समद, मंजूर, मीर सैयद अली या अबुल हसन, दस्या जो जी। शाबाश, श्वेता जी मैं चलो मैं दसदा बेटा, जेडी जागीरदारी प्रथा है ना, जागीरदारी वैसे दसदा मुगल इस दा मनसबदारी सी, वैसे वैसे तो दसदा जागीर एंदे नाम तो ही पता चल रहा है जागीर दारी, दैट मीन लैंड दा एक टुकड़ा तुहानू जागीर दे रूप च दे दिता गया, तुसी उन्दे नाल प्रशासन संभालना है, ठीक है, दैट इज जागीरदार। जागीरदार हुण दूसरा समझ आ जो, जिमीदार। जिमीदार केड़े दो शब्दां नाल मिलिया, जमीन दार, दैट मीन जमीन दे उपर जेदे लैंड टैक्स है गया, एंदे नीचे किसान होंदे सी, ए उन्ना तो लैंड टैक्स इकट्ठा करके अगा देंदे सी, ठीक है, दैट पर्सन इज जमींदार, ठीक है। ओ गल बेटा सही लिखी हुई सी, वैसे मुगल पीरियड ते तां नहीं टुकदी क्योंकि उत्थे मनसबदारी प्रथा है, पर वैसे ओ गल सही सी भी जेदे जागीरदार होंदे सी ओ वंशज होंदे सी, पिता तो बेटे नूं जारी सी, और जेडे जमींदार होंदे सी वह टैंपरेरी बनाए जाते जमींदार, ठीक है। तो जागीरदार और जमींदार मैं दस्या जो कि इन्हां दोवां दा मीनिंग क्लीयर होया बेटा, श्वेता वार सी या नहीं दस्या जो। इन्हां दे जागीर मतलब कि एक जगह तुहानू जागीर दे रूप च दे दित्ती, तुहाडे बेटे नूं भी ट्रांसफर होएगी, ठीक है,
ਤੁਸੀਂ ਉਹਦੇ ਬਦਲੇ ਉੱਥੇ ਜਿਹੜੇ ਲੋਕ ਰਹਿ ਰਹੇ ਹੈ ਉਹਨਾਂ ਦਾ ਨਿਆਂ ਕਰਨਾ ਹੈ, ਜੇ ਉਹਨਾਂ ਦੀਆਂ ਲੜਾਈਆਂ ਹੁੰਦੀਆਂ ਉਹਨਾਂ ਦਾ ਪ੍ਰਸ਼ਾਸਨ ਸੰਭਾਲਣਾ ਹੈ। ਸਮੰਤਵਾਦੀ ਪ੍ਰਥਾ ਜਾਂ ਜ਼ਕੀਰਦਾਰੀ ਪ੍ਰਥਾ, ਜ਼ਮੀਂਦਾਰੀ ਪ੍ਰਥਾ ਕੀ ਹੈ? ਤੁਹਾਨੂੰ ਇੱਕ ਕੁਝ ਸਮੇਂ ਲਈ ਕਿਸੇ ਜ਼ਮੀਨ ਦੇ ਉੱਪਰ ਲੈਂਡ ਰਾਈਟਸ ਦੇ ਦਿੱਤੇ ਗਏ, ਤੁਸੀਂ ਉਹਦਾ ਟੈਕਸ ਪੇ ਕਰਨਾ ਹੈ ਸਰਕਾਰ ਨੂੰ, ਤੁਸੀਂ ਉੱਥੇ ਦੇ ਕਿਸਾਨਾਂ ਕੋਲ ਟੈਕਸ ਇਕੱਠਾ ਕਰੋਗੇ ਤੇ ਸਰਕਾਰ ਨੂੰ ਪੇ ਕਰੋਗੇ, ਦੈਟ ਇਜ਼ ਜ਼ਮੀਂਦਾਰ। ਹਾਂਜੀ, ਤਾਂ ਇਸ ਦਾ ਜਿਹੜਾ ਆਂਸਰ ਹੈ ਅਬਦੁਲ ਸਮਦ ਹੈ। ਦਾਸਤਾਨੇ ਅਮੀਰ ਹਮਜ਼ਾ ਕਿਹਨੇ ਲਿਖੀ ਸੀ? ਅਬਦੁਲ ਸਮਦ ਨੇ, ਅਬਦੁਲ ਸਮਦ ਨੇ ਲਿਖੀ ਸੀ। ਮੈਨੂੰ ਦੱਸ ਦਿਓ ਕੀ ਇਹ ਸਮਝ ਲੱਗ ਗਿਆ। ਦਾਸਤਾਨੇ ਅਮੀਰ ਹਮਜ਼ਾ, ਅਮੀਰ ਹਮਜ਼ਾ ਕਿਹਨੇ ਲਿਖੀ ਹੈ? ਅਬਦੁਲ ਸਮਦ ਨੇ, ਅਬਦੁਲ ਸਮਦ ਨੇ। ਦਾਸਤਾਨੇ ਅਮੀਰ ਹਮਜ਼ਾ ਅਬਦੁਲ ਸਮਦ ਨੇ ਲਿਖੀ। ਹੂ ਅਮੰਗ ਦਾ ਫੋਲੋਇੰਗ ਵਰ ਜਹਾਂਗੀਰੀ ਪੇਂਟਰਸ? ਇੰਪੋਰਟੈਂਟ ਕੁਐਸਚਨ ਹੈ, ਸਿਲੈਕਟ ਦਾ ਕਰੈਕਟ ਆਨਸਰ ਫਾਰ ਦਾ। ਜਹਾਂਗੀਰ ਦੇ ਸਮੇਂ ਤੇ ਕਿਹੜੇ ਪੇਂਟਰ ਹੈਗੇ ਸੀ ਦੱਸੋ? ਜਹਾਂਗੀਰ ਚਿੱਤਰਕਾਰ ਹੇਠ ਲਿਖਿਆ ਵਿੱਚੋਂ ਕੌਣ ਕੌਣ ਸੀ? ਆਪਾਂ ਪੜ੍ਹੇ ਸੀ ਜਹਾਂਗੀਰ ਦੇ ਟਾਈਮ, ਦੱਸਿਆ ਜੋ ਜਹਾਂਗੀਰ ਦੇ ਟਾਈਮ ਕੌਣ ਕੌਣ ਹੈਗੇ ਸੀ। ਹੂ ਅਮੰਗ ਦਾ ਫੋਲੋਇੰਗ ਵਰ ਜਹਾਂਗੀਰੀ ਪੇਂਟਰ ਸਿਲੈਕਟ ਦਾ ਕਰੈਕਟ ਆਨਸਰ? ਕੀ ਅਬਦੁਲ ਸਮਦ ਜਹਾਂਗੀਰੀ ਪੇਂਟਰ ਸੀ, ਅਬੁਲ ਹਸਨ ਜਹਾਂਗੀਰੀ ਪੇਂਟਰ ਸੀ, ਆਕਾ ਰੀਜ਼ਾ ਸੀ ਜਾਂ ਮੀਰ ਸੈਯਦ ਅਲੀ ਸੀ? ਦੱਸੋ ਜੀ ਜਹਾਂਗੀਰੀ ਪੇਂਟਰ ਕੌਣ ਕੌਣ ਸੀ, ਜਹਾਂਗੀਰੀ ਪੇਂਟਰ ਦੱਸੋ ਜੀ, ਆਨਸਰ ਦਿਆ ਜੋ। ਅਬਦੁਲ ਸਮਦ, ਅਬੁਲ ਹਸਨ, ਅਕਾ ਰੀਜ਼ਾ ਔਰ ਮੀਰ ਸੈਯਦ ਅਲੀ, ਇਹਨਾਂ ਚੋਂ ਕੌਣ ਕੌਣ ਜਹਾਂਗੀਰੀ ਪੇਂਟਰਸ ਹੈ ਜਹਾਂਗੀਰ ਦੇ ਟਾਈਮ ਤੇ? ਜਹਾਂਗੀਰੀ ਪੇਂਟਰਸ ਤਾਂ ਜਹਾਂਗੀਰੀ ਪੇਂਟਰ ਹੈਗੇ ਟੂ ਐਂਡ ਬੇਟਾ, ਜਿਹੜਾ ਅਬਦੁਲ ਸਮਦ ਸੀ ਇਹ ਤਾਂ ਅਕਬਰ ਦੇ ਟਾਈਮ ਸੀ, ਅਬੁਲ ਹਸਨ ਪੜ੍ਹਿਆ ਸੀ ਆਪਾਂ ਜਹਾਂਗੀਰ ਦੇ ਟਾਈਮ, ਠੀਕ ਹੈ, ਤਾਂ ਅਬੁਲ ਹਸਨ ਆਉਣਾ ਸੀ, ਅਬੁਲ ਹਸਨ ਆਉਣਾ ਸੀ, ਦੈਟ ਮੀਨ ਟੂ ਆਉਣਾ ਸੀ, ਇਹ ਕਲੀਅਰ ਸੀ, ਟੂ ਆਉਣਾ ਸੀ ਅਬੁਲ ਹਸਨ। ਹੁਣ ਟੂ ਦੇ ਨਾਲ ਕਿਹੜਾ ਆ ਸਕਦਾ ਸੀ? ਆਕਾ ਰੀਜ਼ਾ ਆਪਾਂ ਨਹੀਂ ਪੜਿਆ, ਠੀਕ ਹੈ, ਔਰ ਮੀਰ ਸੈਯਦ ਅਲੀ ਨਾਲ ਕੋਈ ਆਪਸ਼ਨ ਹੀ ਨਹੀਂ ਆਈ, ਠੀਕ ਹੈ, ਦੈਟ ਮੀਨ ਸਾਡੇ ਕੋਲ ਆਂਸਰ ਅਬਦੁਲ ਸਮਦ ਤਾਂ ਅਕਬਰ ਦੇ ਟਾਈਮ ਸੀ, ਦਾਸਤਾਨੇ ਅਮੀਰ ਹਮਜ਼ਾ ਵਾਲਾ, ਦਾਸਤਾਨੇ ਅਮੀਰ ਹਮਜ਼ਾ ਵਾਲਾ, ਦੈਟ ਮੀਨ ਜਿਹੜਾ ਸਾਡਾ ਆਨਸਰ ਆਉਣਾ ਸੀ ਉਹ ਟੂ ਐਂਡ ਥ੍ਰੀ ਆਉਣਾ ਸੀ, ਅਬੁਲ ਹਸਨ ਐਂਡ ਆਕਾ ਰੀਜ਼ਾ, ਆਕਾ ਰੀਜ਼ਾ। ਡਿਊਰਿੰਗ ਹੂਜ ਰੇਨ ਡਿਡ ਦਾ ਮੁਗਲ ਪੇਂਟਿੰਗ ਫਲੋਰਿਸ਼? ਹੁਣ ਤਾਂ ਆਨਸਰ ਦੇ ਦਿਓਗੇ, ਕਿਸਦੇ ਰਾਜ ਦੌਰਾਨ ਮੁਗਲ ਚਿੱਤਰਕਾਰੀ ਜਾਂ ਚਿੱਤਰਕਾਰੀ ਚਰਮ ਤੇ ਸੀ? ਦੱਸਿਆ ਜੋ, ਇਹ ਤਾਂ ਆਨਸਰ ਸਾਰੇ ਦੇ ਦੇਣਗੇ, ਕਿਹੜੇ ਮੁਗਲ ਸ਼ਾਸਕ ਦੇ ਦੌਰਾਨ ਚਿੱਤਰਕਾਰੀ ਆਪਣੇ ਚਰਮ ਤੇ ਸੀ? ਤੁਸੀਂ ਆਨਸਰ ਦੇਣਾ ਹੈ, ਮੈਂ ਨੈਕਸਟ ਕੁਐਸਚਨ ਤੇ ਚੱਲਦਾ, ਇਹਦਾ ਆਨਸਰ ਤੁਸੀਂ ਦੇਣਾ। ਹਾਂਜੀ, ਇਹ ਤਾਂ ਦੇ ਦਿਓਗੇ ਆਨਸਰ। ਨੈਕਸਟ, ਮੁਗਲ ਚਿੱਤਰਕਾਰੀ ਆਪਣੇ ਸ਼ਿਖਰ ਤੇ ਪਹੁੰਚੀ, ਇਹ ਆਉਂਦਾ ਹੈ ਤੁਹਾਨੂੰ, ਆਉਂਦਾ ਹੈ ਸਾਰਿਆਂ ਨੂੰ। ਹੇਠਾਂ ਦਿੱਤੇ ਮੁਗਲ ਬਾਦਸ਼ਾਹ ਵਿੱਚੋਂ ਕਿਸਨੇ ਚਿਤ੍ਰਿਤ ਹਸਤ ਲਿਖਤਾਂ ਐਲਬਮ ਅਤੇ ਵਿਅਕਤੀਗਤ ਪੋਰਟਰੇਟ ਤੇ ਜ਼ੋਰ ਦਿੱਤਾ? ਹਸਤ ਲਿਖਤ ਐਲਬਮ ਅਤੇ ਵਿਅਕਤੀਗਤ ਪੋਰਟਰੇਟ ਤੇ ਜ਼ੋਰ ਦਿੱਤਾ, ਇਹ ਵੀ ਦੱਸ ਦਿਓਗੇ ਤੁਸੀਂ, ਕਿਸਨੇ ਜ਼ੋਰ ਦਿੱਤਾ ਦੱਸ ਦਿਓਗੇ, ਜਿਹਦੇ ਟਾਈਮ ਤੇ ਪੇਂਟਿੰਗ ਚਰਮ ਤੇ ਸੀ। ਜਹਾਂਗੀਰ ਨੇ ਮੁੱਖ ਤੌਰ ਤੇ ਹੇਠ ਲਿਖਿਆਂ ਵਿੱਚੋਂ ਕਿਹੜੀ ਕਲਾਵਾਂ ਦੀ ਸਰਪ੍ਰਸਤੀ ਕੀਤੀ? ਪੇਂਟਿੰਗ ਦੀ, ਆਰਚੀਟੈਕਚਰ ਦੀ, ਮੂਰਤੀ ਕਲਾ ਦੀ ਕਿ ਸੰਗੀਤ ਦੀ? ਇਹ ਵੀ ਆਨਸਰ ਤੁਸੀਂ ਦੇ ਦਿਓਗੇ। ਜਹਾਂਗੀਰ ਨੇ ਮੁੱਖ ਤੌਰ ਤੇ ਹੇਠ ਲਿਖਿਆਂ ਵਿੱਚੋਂ ਕਿਹੜੀ ਕਲਾਵਾਂ ਦੀ ਸਰਪ੍ਰਸਤੀ ਕੀਤੀ? ਪੈਟਰੋਨਾਈਜ਼ ਕੀ ਕੀਤਾ? ਇਹ ਦੇ ਦਿਓਗੇ ਤੁਸੀਂ ਆਨਸਰ। ਪਹਾੜੀ ਸਕੂਲ, ਰਾਜਪੂਤ ਸਕੂਲ, ਮੁਗਲ ਸਕੂਲ ਅਤੇ ਕਾਂਗੜਾ ਸਕੂਲ ਕਲਾ ਦੀਆਂ ਵੱਖ ਵੱਖ ਸ਼ੈਲੀਆਂ ਨੂੰ ਦਰਸਾਉਂਦੇ ਨੇ? ਦੱਸਿਆ ਜੋ, ਆਰਚੀਟੈਕਚਰ, ਪੇਂਟਿੰਗ, ਨੱਚਣਾ ਕੇ ਸੰਗੀਤ? ਇਹ ਵੀ ਆਨਸਰ ਦੇ ਦਿਓਗੇ। ਪਹਾੜੀ ਸਕੂਲ, ਰਾਜਪੂਤ ਸਕੂਲ, ਮੁਗਲ ਸਕੂਲ ਤੇ ਕਾਂਗੜਾ ਸਕੂਲ
ਕਿਹਨੂੰ ਦਿਖਾਉਂਦੇ ਨੇ? ਆਰਕੀਟੈਕਚਰ ਸਟਾਈਲ ਨੇ, ਪੇਂਟਿੰਗ ਸਟਾਈਲ ਹੈ, ਡਾਂਸ ਸਟਾਈਲ ਨੇ ਜਾਂ ਮਿਊਜ਼ਿਕ ਸਟਾਈਲ ਨੇ? ਦੱਸਿਆ ਜੋ ਕਿਸ ਮੁਗਲ ਸ਼ਾਸਕ ਨੇ ਚਿੱਤਰਕਾਰੀ ਲਈ ਕਾਰਖਾਨੇ ਦੀ ਸਥਾਪਨਾ ਕੀਤੀ? ਹਿਮਾਯੂ, ਅਕਬਰ, ਜਹਾਂਗੀਰ, ਸ਼ਾਹਜਹਾਂ। ਚਿੱਤਰਕਾਰੀ ਦੇ ਲਈ ਕਾਰਖਾਨੇ ਦੀ ਸਥਾਪਨਾ, ਇਹ ਵੀ ਦੱਸ ਦਿਓਗੇ? ਮੈਨੂੰ ਪਤਾ ਹੈ ਤੁਸੀਂ ਇਸ ਦਾ ਆਨਸਰ ਦੇ ਦਿਓਗੇ, ਦਿਆ ਜੋ। ਕ੍ਰਿਸ਼ਨਗੜ੍ਹ ਸਕੂਲ ਕਿਸ ਲਈ ਮਸ਼ਹੂਰ ਸੀ? ਮੰਦਰ ਕਲਾ ਲਈ, ਪੇਂਟਿੰਗ ਲਈ, ਮਾਰਸ਼ਲ ਆਰਟਸ ਲਈ ਜਾਂ ਮੂਰਤੀ ਲਈ? ਕ੍ਰਿਸ਼ਨਗੜ੍ਹ ਸਕੂਲ ਕਿਸ ਲਈ ਮਸ਼ਹੂਰ ਸੀ, ਇਹ ਵੀ ਦੱਸ ਦਿਓਗੇ? ਕ੍ਰਿਸ਼ਨਗੜ੍ਹ ਸਕੂਲ ਮੰਦਰ ਕਲਾ ਲਈ, ਟੈਂਪਲ ਆਰਟ ਲਈ, ਪੇਂਟਿੰਗ ਲਈ, ਮਾਰਸ਼ਲ ਆਰਟਸ ਲਈ ਜਾਂ ਸਕਲਪਚਰ ਲਈ? ਮੰਦਰ ਕਲਾ, ਪੇਂਟਿੰਗ, ਮਾਰਸ਼ਲ ਆਰਟਸ ਕੇ ਮੂਰਤੀ ਕਲਾ? ਦੱਸੋਗੇ ਜੀ? ਪਤਾ ਹੈ ਤੁਹਾਨੂੰ ਕ੍ਰਿਸ਼ਨਗੜ੍ਹ ਸਕੂਲ। ਔਰੰਗਜ਼ੇਬ ਦੁਆਰਾ ਹੇਠ ਲਿਖੇ ਸੰਗੀਤ ਸਾਜ਼ਾਂ ਵਿੱਚੋਂ ਕਿਹੜਾ ਇੱਕ ਮਹਾਰਤ ਹਾਸਲ ਸੀ? ਆਪਾਂ ਡਿਸਕਸ ਕੀਤਾ, ਇਹ ਕੁਐਸਚਨ ਇੰਪੋਰਟੈਂਟ ਹੈ, ਠੀਕ ਹੈ? ਇਹ ਨੋਟਸ ਵਿੱਚ ਨਹੀਂ ਹੈਗਾ ਸੀ, ਮੈਂ ਬੋਲਿਆ ਸੀ, ਬੜਾ ਇੰਪੋਰਟੈਂਟ ਕੁਐਸਚਨ ਹੈ। ਔਰੰਗਜ਼ੇਬ ਕਿਹੜਾ ਸਾਜ਼ ਵਜਾਉਂਦਾ ਸੀ? ਦੱਸਿਆ ਜੋ। ਸਿਤਾਰ, ਪਖਾਵਜ, ਵੀਨਾ, ਉਪਰੋਕਤ ਵਿੱਚੋਂ ਕੋਈ ਨਹੀਂ। ਕਿਹੜਾ ਸਾਜ਼ ਔਰੰਗਜ਼ੇਬ ਵਜਾਉਂਦਾ ਸੀ? ਦੱਸਿਆ ਜੋ। ਸਿਤਾਰ, ਪਖਾਵਜ, ਵੀਨਾ ਕਿ ਨਨ ਆਫ ਦਾ ਅਬਵ? ਦੱਸਿਆ ਜੋ ਬੇਟਾ, ਕਿਹੜਾ ਸਾਜ਼ ਵਜਾਉਂਦਾ ਸੀ ਔਰੰਗਜ਼ੇਬ? ਸਵੇਰੇ ਸਵੇਰੇ ਗਾਇਆ ਜਾਣ ਵਾਲਾ ਰਾਗ ਕਿਹੜਾ ਸੀ? ਇਹ ਵੀ ਆਪਾਂ ਡਿਸਕਸ ਕੀਤਾ ਸੀ, ਟੋਡੀ, ਦਰਬਾਰੀ, ਭੋਪਾਲੀ ਜਾਂ ਭੀਮਪਾਲ ਸੀ? ਸਵੇਰੇ ਸਵੇਰੇ ਗਾਇਆ ਜਾਣ ਵਾਲਾ ਰਾਗ ਕਿਹੜਾ ਸੀ? ਦੱਸਿਆ ਜੋ ਬੇਟਾ, ਸਵੇਰੇ ਸਵੇਰੇ ਗਾਇਆ ਜਾਣ ਵਾਲਾ ਰਾਗ ਡਿਸਕਸ ਕੀਤਾ ਸੀ ਆਪਾਂ। ਤਾਨਸੇਨ, ਬੈਜੂ ਬਾਵਰਾ, ਗੋਪਾਲ ਨਾਇਕ ਵਰਗੇ ਸੰਗੀਤਕਾਰਾਂ ਨੇ ਮਾਸਟਰ ਸਵਾਮੀ ਹਰੀਦਾਸ ਤੋਂ ਸਿਖਲਾਈ ਪ੍ਰਾਪਤ ਕੀਤੀ ਸੀ? ਸਵਾਮੀ ਹਰੀਦਾਸ ਦੇ ਪੈਰੋਕਾਰਾਂ ਦੁਆਰਾ ਕਿੰਨੇ ਸੰਗੀਤ ਪੂਜਾ ਕੇਂਦਰ ਸਥਾਪਿਤ ਕੀਤੇ ਗਏ? ਤਾਨਸੇਨ, ਬੈਜੂ ਬਾਵਰਾ, ਗੋਪਾਲ ਨਾਇਕ, ਇਹ ਸਾਰੇ ਡਿਸਿਪਲ ਹੈਗੇ ਸੀ ਕਿਸਦੇ? ਸਵਾਮੀ ਹਰੀਦਾਸ ਦੇ। ਤਾਂ ਸਵਾਮੀ ਹਰੀਦਾਸ ਦੇ ਪੈਰੋਕਾਰਾਂ ਦੁਆਰਾ, ਜਿਹਦੇ ਸਵਾਮੀ ਹਰੀਦਾਸ ਦੇ ਫਾਲੋਵਰ ਨੇ, ਉਹਨਾਂ ਨੇ ਕਿੰਨੇ ਪੂਜਾ ਸੰਗੀਤ ਪੂਜਾ ਕੇਂਦਰ, ਮਿਊਜ਼ਿਕ ਵਰਸ਼ਿਪ ਸੈਂਟਰ ਅਸਟੈਬਲਿਸ਼ ਕੀਤੇ ਸੀ? ਕੀ ਪੰਜ ਕੀਤੇ ਸੀ, ਚਾਰ ਕੀਤੇ ਸੀ, ਤਿੰਨ ਕੀਤੇ ਸੀ ਜਾਂ ਦੋ ਕੀਤੇ ਸੀ? ਦੱਸਿਆ ਜੋ। ਕਿੰਨੇ? ਤਾਨਸੇਨ, ਬੈਜੂ ਬਾਵਰਾ, ਗੋਪਾਲ ਨਾਇਕ, ਇਹ ਸਾਰੇ ਹਰੀਦਾਸ ਦੇ ਡਿਸਿਪਲ ਸੀ। ਤਾਂ ਹਰੀਦਾਸ ਦੇ ਡਿਸਿਪਲਾਂ ਦੁਆਰਾ ਕਿੰਨੇ ਸੰਗੀਤ ਪੂਜਾ ਕੇਂਦਰ ਸਥਾਪਿਤ ਕੀਤੇ ਗਏ, ਇਹ ਦੱਸਣੇ? ਦੱਸਿਆ ਜੋ ਬੇਟਾ। ਅਕਬਰ ਦੇ ਰਾਜ ਵਿੱਚ ਸ਼ਾਮਲ ਧੁਰਪਦ ਗਾਇਕ ਕੌਣ ਸੀ? ਜਿਹਦਾ ਧੁਰਪਦ ਗਾਇਕ ਸੀ, ਧਰੁਪਦ, ਧਰੁਪਦ ਗਾਇਕ ਕੌਣ ਸੀ? ਤਾਨਸੇਨ ਸੀ, ਹਰੀਦਾਸ ਸੀ, ਸੂਰਦਾਸ ਸੀ ਕਿ ਵਿਲਾਸ ਖਾਨ ਸੀ? ਜਿਹਦਾ ਧਰੁਪਦ ਗਾਇਕ ਸੀ, ਤਾਨਸੇਨ, ਹਰੀਦਾਸ, ਸੂਰਦਾਸ ਕੇ ਵਿਲਾਸ ਖਾਨ? ਦੱਸਿਆ ਜੋ, ਇਹਨਾਂ ਚ ਕਿਹੜਾ ਸੀ ਜਿਹਦਾ ਅਕਬਰ ਦੇ ਦਰਬਾਰ ਦੇ ਵਿੱਚ ਧਰੁਪਦ ਗਾਇਕ ਸੀ? ਦੱਸਿਆ ਜੋ ਜੀ। ਵਾਪਸ ਆਉਂਦੇ ਆਪਾਂ ਇਹਨਾਂ ਕੁਐਸਚਨਸ ਦੇ ਉੱਪਰ ਹੁਣੇ। ਮੀਆਂ ਤਾਨਸੇਨ ਦੇ ਹਵਾਲੇ ਨਾਲ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ ਤਾਨਸੇਨ ਦੇ ਲਈ? ਤਾਨਸੇਨ ਵਾਜ ਦਾ ਟਾਈਟਲ ਗਿਵਨ ਟੂ ਹਿਮ ਬਾਈ ਇੰਪੀਰੀਅਰ ਅਕਬਰ। ਤਾਨਸੇਨ ਉਸਨੂੰ ਸਮਰਾਟ ਅਕਬਰ ਦੁਆਰਾ ਦਿੱਤਾ ਗਿਆ ਖਿਤਾਬ ਸੀ। ਤਾਨਸੇਨ ਕੰਪੋਜ਼ਡ ਧਰੁਪਦ ਔਨ ਹਿੰਦੂ ਗੋਡਸ ਐਂਡ ਗੋਡੈਸ। ਤਾਨਸੇਨ ਨੇ ਹਿੰਦੂ ਦੇਵੀ ਦੇਵਤਾ ਉੱਤੇ ਧਰੁਪਦ ਦੀ ਰਚਨਾ ਕੀਤੀ। ਤਾਨਸੇਨ ਕੰਪੋਜ਼ਡ ਸੌਂਗ ਔਨ ਹਿਸ ਪੈਟਰਨਸ। ਤਾਨਸੇਨ ਨੇ ਆਪਣੇ ਸਰਪ੍ਰਸਤਾ ਤੇ ਸੰਗੀਤ ਦੀ ਰਚਨਾ ਕੀਤੀ। ਤਾਨਸੇਨ ਇਨਵੈਂਟਿਡ ਮੈਨੀ ਰਾਗਸ। ਤਾਨਸੇਨ ਨੇ ਕਈ ਰਾਗਾਂ ਦੀ ਖੋਜ ਕੀਤੀ। ਤਾਂ ਇਹਨਾਂ ਚਾਰਾਂ ਚੋਂ ਕਿਹੜਾ ਕਥਨ ਸਹੀ ਨਹੀਂ ਹੈ? ਤਾਨਸੇਨ ਉਸਨੂੰ ਸਮਰਾਟ ਅਕਬਰ ਦੁਆਰਾ ਦਿੱਤਾ ਗਿਆ ਖਿਤਾਬ ਸੀ। ਤਾਨਸੇਨ ਨੇ ਹਿੰਦੂ ਦੇਵੀ ਦੇਵਤਿਆਂ ਦੇ ਉੱਤੇ ਧਰੁਪਦ ਦੀ ਰਚਨਾ ਕੀਤੀ। ਧਰੁਪਦ ਤਾਨਸੇਨ ਨੇ ਆਪਣੇ ਸਰਪ੍ਰਸਤਾਂ ਤੇ ਗੀਤਾਂ ਦੀ ਰਚਨਾ ਕੀਤੀ। ਤਾਨਸੇਨ ਨੇ ਕਈ ਰਾਗਾਂ ਦੀ ਖੋਜ ਕੀਤੀ। ਦੱਸਿਆ ਜੋ ਜੀ, ਕਿਹੜੀ ਗੱਲ ਸਹੀ ਨਹੀਂ ਹੈ?
तानसेन की कबर कित्थे आप डिस्कस की आगरा च है ग्वालियर च है झांसी च है कि जयपुर च तानसेन की कबर कित्थे तानसेन की कबर दस्या जो जी आगरा ग्वालियर झांसी के जयपुर डिस्कस किया सी आपा अकबर तो पहला हेठ लिखे राज्यां विचों किसने तानसेन नूं सरप्रस्ती दित्ती सी अकबर तो पहला पाटा दा राजा रामचंद्र सिंह मालवे दा राज बहादुर मेवाड़ दा उदय सिंह या गुजरात दा मुजफ्फर शाह दस्या जो जी अकबर तो पहला तानसेन नूं सरप्रस्ती किहड़े शासक ने दित्ती सी पाटा दा राजा रामचंद्र मालवे दा राज बहादुर मेवाड़ दा उदय सिंह गुजरात दा मुजफ्फर शाह आंसर दे आ जो फिर आपां इन्हां दे आंसर टैली करांगे सारयां दे तानसेन दा असली नाम की सी मकर चंद पांडे राम तनु पांडे लाला कलावंत बाज बहादुर ये तो सारयां नूं पता है तानसेन का असल नाम की सी मकर चंद पांडे राम तनु पांडे लाला कलावंत या बाज बहादुर दस्या जो सही नाम की सी तानसेन का असली नाम की सी पता है तुहानू हेठले केड़े मुगल शासक ने लाला कलावंत ने हिंदू तो हिंदू संगीत सिख्या लाला कलावंत तो हिंदू संगीत किन्ने सिख्या सी हिमायूं ने जहांगीर ने अकबर ने या शाहजहां ने केड़े मुगल शासक ने लाला कलावंत तो हिंदू संगीत सिख्या दस्या जो हिमायूं ने जहांगीर ने अकबर ने के जहांगीर शाहजहां ने दस्या जो बेटा किन्ने जिहड़ा है हिंदू संगीत सिख्या हां जी लाला कलावंत हां जी ए मिलान करिए जी सूची एक दा सूची दो नाल चलो पहले पिछले आंसर मिलाने फिर एंदे ते आने हां जी पिछला जेड़ा क्वेश्चन सी लाला कलावंत ने हिंदू संगीत जेड़ा सिख्या ओ किन्नू सिखाया अकबर नूं लाला कलावंत ने केड़े मुगल शासक नू हिंदू संगीत सिखाया अकबर नू सिखाया जी एस तो पिछला क्वेश्चन सी जी एस तो पिछला राम तनु पांडे ए तो वैसे सारयां नू ही पता है तानसेन दा जिहड़ा असली नाम सी ओ की सी राम तनु पांडे सी एस तो पिछला क्वेश्चन राजा रामचंद्र सिंह ओ पाटा है तानसेन पहले किंदे दरबारे सी राजा रामचंद्र सिंह ओ पाटा दे दरबारे सी हां जी चलो जी इस तो पिछला तानसेन दा मकबरा किथे है ग्वालियर है आपां डिस्कस किता होया किथे है ग्वालियर है ग्वालियर चलो जी इस तो पहले हां जी एना चुकेरा कथन जेड़ा है वो गलत है तानसेन वाज द टाइटल गिवन टू हिम बाय इंपीरियर अकबर अकबर ने टाइटल नहीं दिता सी तानसेन टाइटल अकबर दा दिता होया टाइटल नहीं है ये गलत है जी ठीक है इस नोट करेक्ट ही दसना सी ता आ जेड़ी गल है ये गलत है चलो जी पिछला द्रुपद दे जेड़े गायक है वह कौन कौन है तानसेन ते हरिदास है उसका गुरु तानसेन ते हरिदास दैट मीन ए ऑप्शन आनी सी तानसेन ते हरिदास चलो जी इस तो पहले मजीशियन लाइक तानसेन बैजू बावरा इन्होंने किन्ने संगीत केंद्र खोले सी संगीत पूजा केंद्र पांच खोले सी पांच केंद्र खोले सी जी संगीत पूजा केंद्र किन्ने खोले सी पांच खोले सी राग विची संग अर्लियर इन द मॉर्निंग बिल्कुल आपा डिस्कस किता होया टोडी राग जिहड़ा है मॉर्निंग च गाया जांदा सी अर्ली मॉर्निंग दे विच इस तो पहले विच वन ऑफ द फॉलोइंग म्यूजिक वाज औरंगजेब बड़ा इंपोर्टेंट क्वेश्चन है वीणा
ਸਮੁੰਦਰ ਗੁਪਤ ਵੀ ਵੀਨਾ ਵਜਾਉਂਦਾ ਸੀ ਐਂਸ਼ੀਅੰਟ ਹਿਸਟਰੀ ਦੇ ਵਿੱਚ ਔਰ ਔਰੰਗਜ਼ੇਬ ਵੀ ਵੀਨਾ ਆਪਾਂ ਡਿਸਕਸ ਕੀਤਾ ਹੈ ਕਿਸ਼ਨਗੜ੍ਹ ਜਿਹੜਾ ਆਰਟ ਹੈ ਉਹ ਪੇਂਟਿੰਗ ਨਾਲ ਸੰਬੰਧਿਤ ਹੈ ਕਿਸ਼ਨਗੜ੍ਹ ਆਰਟ ਪੇਂਟਿੰਗ ਨਾਲ ਸੰਬੰਧਿਤ ਹੈ ਹਾਂਜੀ ਵਿੱਚ ਮੁਗਲ ਰੂਲਰ ਐਸਟੈਬਲਿਸ਼ਡ ਕਾਰਖਾਨਸ ਫਾਰ ਪੇਂਟਿੰਗ ਕਾਰਖਾਨਾ ਪੇਂਟਿੰਗਸ ਦੇ ਕਿੰਨੇ ਖੋਲੇ ਜੀ ਅਕਬਰ ਨੇ ਕਿਸ ਮੁਗਲ ਸ਼ਾਸਕ ਨੇ ਚਿੱਤਰਕਾਰੀ ਲਈ ਕਾਰਖਾਨੇ ਦੀ ਸਥਾਪਨਾ ਕੀਤੀ ਤਾਂ ਅਕਬਰ ਨੇ ਕੀਤੀ ਜੀ ਨੋਟ ਕਰ ਲਓ ਅਕਬਰ ਨੇ ਕਾਰਖਾਨਿਆਂ ਦੀ ਪੇਂਟਿੰਗ ਦੇ ਲਈ ਕਾਰਖਾਨੇ ਸ਼ੁਰੂ ਕਿੰਨੇ ਕੀਤਾ ਪੇਂਟਿੰਗ ਦੇ ਉੱਤੇ ਕੰਮ ਕਰਨਾ ਹਿਮਾਯੂ ਨੇ ਅਕਬਰ ਨੇ ਕਾਰਖਾਨੇ ਖੋਲੇ ਔਰ ਜਹਾਂਗੀਰ ਦੇ ਟਾਈਮ ਪੇਂਟਿੰਗ ਚਰਮ ਤੇ ਪਹੁੰਚੀ ਅਬਦੁਲ ਸਮਦ ਜਿਹੜਾ ਸੀ ਉਹ ਕਿੰਦੇ ਟਾਈਮ ਤੇ ਸੀ ਮੈਨੂੰ ਦੱਸਿਆ ਜੋ ਅਬਦੁਲ ਸਮਦ ਠੀਕ ਹੈ ਔਰ ਦਸਾਵਨ ਕਿੰਦੇ ਟਾਈਮ ਤੇ ਸੀ ਦੱਸਿਆ ਜੋ ਦਸਾਵਨ ਕਿੰਦੇ ਟਾਈਮ ਤੇ ਸੀ ਅਬੁਲ ਹਸਨ ਕਿਸ ਦੇ ਟਾਈਮ ਤੇ ਸੀ ਦੱਸਿਆ ਜੋ ਅਬੁਲ ਹਸਨ ਉਹ ਕਿਸ ਦੇ ਟਾਈਮ ਤੇ ਸੀ ਔਰ ਆਕਾ ਰੀਜ਼ਾ ਕਿਸ ਦੇ ਟਾਈਮ ਤੇ ਸੀ ਆਕਾ ਰੀਜ਼ਾ ਪਹਾੜੀ ਸਕੂਲ ਰਾਜਪੂਤ ਸਕੂਲ ਇਹ ਸਾਰੇ ਪੇਂਟਿੰਗ ਦੇ ਸਟਾਈਲ ਹੈ ਪੇਂਟਿੰਗ ਦੇ ਸਟਾਈਲ ਹੈ ਹਰਗੁਣ ਇਹਦੀ PDF ਪਹਿਲੀ ਸੈਂਡ ਕੀਤੀ ਹੋਈ ਹੈ ਮਡੀਵਲ ਹਿਸਟਰੀ ਦੀ ਕੰਪਲੀਟ PDF ਟੈਲੀਗ੍ਰਾਮ ਦੇ ਵਿੱਚ ਪਈ ਹੈ ਠੀਕ ਹੈ ਟੈਲੀਗ੍ਰਾਮ ਚੈਨਲ ਦੇ ਵਿੱਚ ਕੰਪਲੀਟ PDF ਟੈਲੀਗ੍ਰਾਮ ਚੈਨਲ ਤੇ ਪਈ ਹੈ ਠੀਕ ਹੈ ਜਿੰਨਾ ਵੀ ਆਪਾਂ ਹੁਣ ਤੱਕ ਕੀਤਾ ਸਾਰੀਆਂ PDF ਟੈਲੀਗ੍ਰਾਮ ਦੇ ਵਿੱਚ ਪਈਆਂ ਜੇ ਨਹੀਂ ਪਈਆਂ ਤਾਂ ਮੈਨੂੰ ਦੱਸਿਆ ਜੀ ਜਹਾਂਗੀਰੀ ਮੇਨਲੀ ਪੈਟਰੋਨਾਈਜ਼ ਵਿੱਚ ਕੀ ਪੇਂਟਿੰਗ ਨੂੰ ਪੈਟਰੋਨਾਈਜ਼ ਕੀਤਾ ਜਹਾਂਗੀਰ ਨੇ ਪੇਂਟਿੰਗ ਨੂੰ ਪੈਟਰੋਨਾਈਜ਼ ਕੀਤਾ ਹੂ ਮੰਗ ਦਾ ਫੋਲੋਇੰਗ ਮੁਗਲ ਇੰਪੀਰੀਅਲ ਸ਼ਿਫਟਿਡ ਐਮਫੇਸਿਸ ਮਨੂਸਕ੍ਰਿਪਟ ਟੂ ਐਲਬਮ ਐਂਡ ਇੰਡੀਵਿਜੁਅਲ ਪੋਰਟਰੇਟਸ ਤਾਂ ਕਿਹਨੇ ਕੀਤਾ ਸੀ ਜਹਾਂਗੀਰ ਨੇ ਕੀਤਾ ਸੀ ਠੀਕ ਹੈ ਚਿਤ੍ਰਿਤ ਹਸਤ ਲਿਖਤ ਐਲਬਮ ਅਤੇ ਵਿਅਕਤੀਗਤ ਪੋਰਟਰੇਟ ਤੇ ਜੋੜ ਕਿਹਨੇ ਦਿੱਤਾ ਜਹਾਂਗੀਰ ਨੇ ਦਿੱਤਾ ਜੀ ਜਹਾਂਗੀਰ ਨੇ ਮੁਗਲ ਪੇਂਟਿੰਗ ਰੀਸਡ ਇਟਸ ਜੈਨਿਥ ਕਿਹਦੇ ਟਾਈਮ ਤੇ ਜਹਾਂਗੀਰ ਦੇ ਟਾਈਮ ਨਾ ਬਿਲਕੁਲ ਵੈਰੀ ਵੈਲ ਡਨ ਦਸਾਵਨ ਅਕਬਰ ਦੇ ਟਾਈਮ ਅਬੁਲ ਹਸਨ ਅਬੁਲ ਹਸਨ ਚੈੱਕ ਕਰੋ ਅਬੁਲ ਹਸਨ ਜਹਾਂਗੀਰ ਹੈ ਕਿ ਅਕਬਰ ਹੈ ਚੈੱਕ ਕਰਿਆ ਜੋ ਅਬਦੁਲ ਸਮਤ ਤਾਂ ਬਿਲਕੁਲ ਜੀ ਅਕਬਰ ਹੈ ਅਬਦੁਲ ਸਮਤ ਚਲੋ ਜੀ ਨੈਕਸਟ ਡਿਸਕਸ ਕਰਦੇ ਹਾਂ ਇਹ ਕੁਸ਼ਚਨ ਆਪਾਂ ਇੱਥੇ ਤੱਕ ਕਰ ਲਏ ਲਓ ਜੀ ਤਾਂ ਮੈਚਿੰਗ ਤੇ ਸੀ ਅਸੀਂ ਇੱਕ ਮੈਚਿੰਗ ਕਰਨੀ ਸੀ ਮੈਨੂੰ ਦੱਸ ਦੋ ਕੀ ਇੱਥੇ ਤੱਕ ਕਲੀਅਰ ਹੋ ਗਿਆ ਕੋਈ ਰਿਪੀਟ ਕਰਨਾ ਤਾਂ ਦੱਸ ਦੋ ਬੇਟਾ ਲਓ ਜੀ ਮੈਚਿੰਗ ਕਰੀ ਲਿਸਟ 1 ਦਾ ਲਿਸਟ 2 ਨਾਲ ਮੈਚਿੰਗ ਕਰਨੀ ਹੈ ਆਪਾਂ ਮੈਚਿੰਗ ਲਿਸਟ 1 ਐਂਡ ਲਿਸਟ 2 ਮੁੱਲਾ ਦੋਦ ਦਮੋਦਰ ਕਵੀ ਸੋਮਨਾਥ ਔਰ ਆਮਿਰ ਖੁਸਰੋ ਠੀਕ ਹੈ ਮੈਚਿੰਗ ਅੱਗੀ ਹੈ ਚੰਦਾਯਨ ਆਸ਼ਿਕਾ ਪਦਮਾਵਤੀ ਕਥਾ ਔਰ ਰਾਗ ਵਿਬੋਧ ਮੈਚਿੰਗ ਕਰੀਏ ਮੁੱਲਾ ਦਾਊਦ ਦਮੋਦਰ ਕਵੀ ਤੇ ਸੋਮਨਾਥ ਤੇ ਅਮੀਰ ਖੁਸਰੋ ਇੱਧਰ ਚੰਦਿਅਨ ਆਸ਼ਿਕਾ ਪਦਮਾਵਤੀ ਕਥਾ ਔਰ ਰਾਗ ਵਿਬੋਧ ਦੱਸੋ ਜੀ ਮੈਚਿੰਗ ਕਰੀਏ ਇਸ ਦੀ ਮੈਚਿੰਗ ਦੇਖੋ ਜੀ ਹਾਂਜੀ ਮੁੱਲਾ ਦਾਊਦ ਚੰਦਿਆਨ ਜਿਹੜਾ ਇਸਦਾ ਆਂਸਰ ਹੈ ਬੀ ਆਪਸ਼ਨ ਹੈ ਜੀ ਮੁੱਲਾ ਦਾਊਦ ਚੰਦਿਆਨ ਬੀ ਆਪਸ਼ਨ ਏ ਦਾ 1 ਬੀ ਦਾ 3 ਦਾਮੋਦਰ ਕਵੀ ਕਵੀ ਦਾਮੋਦਰ ਹਿੰਦੀ ਦੇ ਵਿੱਚ ਪੜ੍ਹਦੇ ਹੋ ਤੁਸੀਂ ਕਵੀ ਦਾਮੋਦਰ ਨੂੰ
पद्मावती कथा कवि दामोदर, सी दा फोर सोमनाथ राग विबोध, सोमनाथ का राग विबोध, और डी ऑप्शन का टू आमिर खुसरो का आशिका, आमिर खुसरो का आशिका, मुल्ला दाऊद का चंदयन, दामोदर कवि का पद्मावत कथा, सोमनाथ का राग विबोध और आमिर खुसरो का आशिका। आशिका ये रचनावां है जी। चलो नेक्स्ट, मुगल लिटरेचर के उपर कुछ एमसीक्यू। मुगल लिटरेचर चलो जल्दी नाल डिस्कस करते हैं। मुगल लिटरेचर, गुलबदन बेगम किसकी धी सी? पता है सारिआं नूं गुलबदन बेगम, गुलबदन बेगम दस्या जो हिमायू नामा किन्ने लिखिया और हिमायू का मकबरा किसने बनाया? आपां कीता होया गुलबदन बेगम किसकी धी सी दस्या जो, बाबर दी, हिमायू दी, शाहजहां दी या औरंगजेब दी? और इन्हें की किया, हिमायू का मकबरा बनाया सी या हिमायू नामा लिखिया सी? दस्या जो गुलबदन बेगम। हाँ जी, मुगल काल विच इन्हां विचों किसने इतिहासिक रिकॉर्ड लिखे सी? इतिहासिक रिकॉर्ड किन्ने लिखिया सी? गुलबदन बेगम ने, नूरजहां बेगम ने, जहानारा बेगम ने या जैबूनिसा बेगम ने? मुगल काल विच किसने इतिहासिक रिकॉर्ड लिखे सी? इतिहासिक रिकॉर्ड, ठीक है, इहदा आंसर भी उहदे च ही आ गया पहले क्वेश्चन दे विच। हिमायू नामा किसने लिखिया, ये भी उइयो सेम क्वेश्चन ही है। हिमायू नामा किसने लिखिया, सेम क्वेश्चन, इको ही क्वेश्चन तीन तरह नाल पूछा गया है। एना विचू केड़ा सही है? तबकाते नसीरी, मैं दस्या सी नसीरी सिराज, ठीक है, तारीखे फिरोजशाही, तुगलक नामा ते हिमायू नामा। हिमायू नामा पता है गुलबदन बेगम, तो इन्हां चों केड़ा सही मेल नहीं खांदा दसो जी। इबन बतूता दी तां रचना राहीला सी, है ना, राहीला, राहीला सी, और अफीफ दी रचना तारीखे फिरोजशाही, अफीफ दी रचना तारीखे फिरोजशाही। ता जेरी सी ऑप्शन है तुगलक नामा, तुगलक नामा इबन बतूता नाल मैच किया गया है। इबन बतूता की रचना तो राहीला है, राहीला, राहीला है। तबकाते नसीरी किवें लिंक करना है? नसीरी सिराज, तारीखे फिरोजशाही अफीफ की रचना है, अफीफ की तारीखे फिरोजशाही। इबन बतूता की रचना राहीला है और हिमायू नामा गुलबदन बेगम, ठीक है। तुगलक नामा दस्या जो किन्ने लिखे? तुगलक नामा, बाबर नामा का अंग्रेजी विच अनुवाद किसने किया? आप डिस्कस किया सी, लेदेन एंड अर्सकाइन ने, विलियम होकिंस ने, फिंच ने या विलियम जोन्स ने? बाबर नामा का अंग्रेजी विच अनुवाद किसने किया दसो जी? बाबर नामा का अंग्रेजी दे विच अनुवाद किसने किया? असी डिस्कस किया सी, दिल्ली का सिक्ख्या केंद्र जिसनों मदरसा ए बेगम वजू जाने जाता है किस द्वारा स्थापित किया गया? मदरसा ए बेगम, गुलबदन बेगम, महामंगा, जाऊनिसा या जीनत उन्सा? दिल्ली का सिक्ख्या केंद्र जिसनों मदरसा ए बेगम कहा जाता है किस द्वारा उसारिया गया, स्थापित किया गया? गुलबदन बेगम, महामंगा, जाऊनिसा और जीनत उन्सा? दस्या जो जी। हेठ लिखिया विचों किसने हितोपदेश दा फारसी विच अनुवाद किया? हितोपदेश नूं फारसी विच ट्रांसलेट किया दारा शिको ने, फैजी ने, अब्दुल कादिर बदायूं ने या ताजुल माली ने? किसने हितोपदेश दा फारसी दे विच अनुवाद किया? हितोपदेश दा फारसी दे विच अनुवाद किया आपां पढ़िया सी, हितोपदेश
हेठ लिखिया विचों केड़ा दारा शिको द्वारा लिखिया गया है? तबकाते नसीरी नहीं, ये तो सिराज ने लिखा है। किताबुल हिंद नहीं, किताबुल हिंद तो दसिया जो किन्ने लिखी है, जिहदा महमूद गजनवी दे नाल आया सी। तहकीके हिंद या मजमा उल बहरीन दसिया जो दादा शिको दे टाइम में चापा पढ़िया सी, दादा शिको ने केड़ा लिखिया है? तहकीके हिंद के मजमा उल बहरीन दस्या जो बेटा केड़ा लिखे। हसन निजामी, ख्वादा मीर, मोहम्मद काजिम और भीम सेन। हसन निजामी, ख्वादा मीर, मोहम्मद काजिम और भीम सेन, एना दी रचना। आलमगीर नामा किसकी रचना है? नुस्खाए दिलकुशा किसकी रचना है? मोहम्मद हिमायूनामा किसकी रचना है? और भीमसेन ताजुल मासीर किसकी रचना है? ताज उल मासीर दस्या जो जी, ताज उल मासीर, ताज उल मासीर। हां जी ताजुल मासीर, ताजुल मासीर पढ़िया आपा है ना, ताजुल मासीर पढ़िया सी आपा हजन हसन निजामी दे नाल। ताजुल मासीर की इहदे नाल लिंक हो जांदा है? बिल्कुल, जे हसन निजामी वाला ताजुल मासीर पता होवे तां इहदे नाल ऑप्शन बन जाती है। तां बी दा थ्री, ख्वादा मीर ने हिमायूनामा, मोहम्मद कासिम ने आलमगीरनामा, मोहम्मद कासिम और भीम सेन ने नुस्खा ए दिलकुशा, नुस्खा ए दिलकुशा भीम सेन ने। हसन निजामी, हसन निजामी वाला आप पढ़िया सी ताज उल मासीर, ताज उल मासीर। ख्वादा मीर, ख्वादा मीर ने हिमायूनामा, मोहम्मद कासिम ने आलमगीरनामा और भीम सेन ने नुस्खा ए दिलकुशा, नुस्खा ए दिलकुशा। हां जी नेक्स्ट है, सूची वन नु सूची टू नाल मिलाओ जी। भीम सेन ने आपा हुने पढ़िया, भीम सेन ने दस्या जो केड़ा सी भीम सेन वाला, हुने पढ़िया आपा भीम सेन वाला। भीम सेन ने केड़ा सी? वेरी गुड हरगुन, वेरी गुड। अल बरूनी सी किताबुल हिंद वाला। देख लिए जी कितने क्वेश्चन है, जो टाइम ज्यादा लगेगा फिर इन आप नेक्स्ट स्टेज करांगे। है गई मिसलेनियस एम्स, फिर एंदे ते एक सेशन होर लगावांगे जी। ठीक है, एंदे ते एक सेशन होर लगाने आपां, अज एना ही करदे आ। ठीक है, एक सेशन एंदे ते होर रखांगे आपां मुगल एम्पायर ते, मुगल एम्पायर दे एमसीक्यूज दे उपर एक सेशन होर लगावांगे जी। ठीक है, हां जी मैनूं दसो जी की लैक्चर किवें लग्या। डू यू लाइक इट? लाइक शेयर सबसक्राइब जरूर करना है जी, लाइक शेयर सबसक्राइब जरूर करना है जी। मैनू बाबर दियां लड़ाइयां दस दिया जो, बाबर दियां लड़ाइयां, हिमायू दियां लड़ाइयां दस दिया जो। अकबर ने दास प्रथा का खात्मा कदू किता? दास प्रथा का दा। जजिया कदू खत्म किता दस दिया जो जी, जजिया ते जजिया बाद शुरू किन्ने किता वह भी दस दिया जो। अकबर ने केड़ा धर्म चलाया वह भी दस दिया जो, केड़े साल चलाया, उसका पहला डिसिपल कौन बनिया दस दिया जो। अकबर ने गुजरात जित की खुशी की बनाया सी वह भी दस दिया जो।
ਅਕਬਰ ਨੇ ਜਿਹੜੀਆਂ ਬਿਲਡਿੰਗਸ ਬਣਾਈਆਂ ਉਹ ਕੰਪਲੈਕਸ ਨੂੰ ਕੀ ਕਹਿੰਦੇ ਐ, ਕਿਹੜੀ ਥਾਂ ਤੇ ਉਹ ਬਿਲਡਿੰਗਸ ਬਣਾਈਆਂ ਉਹ ਦੱਸਿਆ ਜੋ। ਬਾਬਰ ਦਾ ਮਕਬਰਾ ਕਿੱਥੇ ਹੈ, ਹਿਮਾਯੂ ਦਾ ਮਕਬਰਾ ਕਿੱਥੇ ਹੈ, ਅਕਬਰ ਦਾ ਮਕਬਰਾ ਕਿੱਥੇ ਹੈ ਦੱਸਿਆ ਜੋ ਜੀ। ਇਹ ਮਕਬਰੇ ਮੁਗਲ ਸ਼ਾਸਕਾਂ ਦੇ ਕਿੱਥੇ ਕਿੱਥੇ ਨੇ ਦੱਸਿਆ ਜੋ। ਮੁਗਲ ਸ਼ਾਸਕਾਂ ਦੇ ਜਿਹੜੇ ਮਕਬਰੇ ਨੇ ਉਹ ਕਿੱਥੇ ਕਿੱਥੇ ਨੇ ਦੱਸਿਆ ਜੋ ਜੀ। ਅੱਛਾ, ਕਿਸ ਦੇ ਕਾਲ ਨੂੰ ਮੁਗਲ ਕਾਲ ਦਾ ਸਵਰਨ ਯੁੱਗ ਕਿਹਾ ਜਾਂਦਾ ਹੈ, ਕਿਸ ਦੇ ਕਾਲ ਨੂੰ ਪੇਂਟਿੰਗ ਦਾ ਸਵਰਨ ਯੁੱਗ, ਪੇਂਟਿੰਗ ਜਿਹਦੇ ਟਾਈਮ ਤੇ ਪੀਕ ਤੇ ਸੀ ਉਹ ਕਿਹੜਾ ਸਮਾਂ ਹੈ। ਹਾਂਜੀ, ਕਿਸ ਦੇ ਦਰਬਾਰ ਵਿੱਚ ਹਿੰਦੂ ਸੈਨਿਕ ਜ਼ਿਆਦਾ ਸੀ ਉਹ ਦੱਸਣਾ ਹੈ, ਕਿਹੜੇ ਮੁਗਲ ਸ਼ਾਸਕ ਦੇ ਅੰਦਰ ਹਿੰਦੂ ਸੈਨਿਕ ਜ਼ਿਆਦਾ ਸੀ। ਕਿਹੜਾ ਉਹ ਸ਼ਾਸਕ ਹੈ ਜਿਹੜਾ ਦੱਖਣ ਸਾਰੀ ਉਮਰ ਦੱਖਣ ਨੂੰ ਜਿੱਤਣ ਰਿਹਾ ਔਰ ਉੱਤਰ ਵੀ ਉਹਦੇ ਹੱਥੋਂ ਚਲਾ ਗਿਆ ਔਰ ਉਸ ਤੋਂ ਬਾਅਦ ਮੁਗਲ ਦਾ ਡਿਕਲਾਈਨ ਸਟਾਰਟ ਹੋ ਗਿਆ, ਉਹ ਕਿਹੜਾ ਸ਼ਾਸਕ ਹੈ ਜੀ ਦੱਸਿਆ ਜੋ। ਕਿਹੜਾ ਸ਼ਾਸਕ ਹੈ ਜਿਸ ਦਾ ਮਕਬਰਾ ਦੋ ਥਾਵਾਂ ਤੇ ਹੈ, ਠੀਕ ਹੈ, ਮਤਲਬ ਇੱਕ ਥਾਂ ਤੋਂ ਦੂਜੀ ਥਾਂ ਸ਼ਿਫਟ ਕਰਨਾ ਪਿਆ, ਠੀਕ ਹੈ ਦੱਸਿਆ ਜੋ। ਇਹ ਦੱਸਿਆ ਜੋ ਸਿਕੰਦਰਾ ਚ ਕਿਸ ਦਾ ਮਕਬਰਾ ਹੈ, ਸਿਕੰਦਰਾ ਚ ਜਿਹੜੀ ਰਾਣੀ ਦੁਰਗਾਵਤੀ ਸੀ ਜਿਹੜੀ ਅਕਬਰ ਨਾਲ ਲੜੀ ਸੀ ਉਹ ਕਿਹੜੇ ਏਰੀਆ ਤੋਂ ਸੀ ਔਰ ਕਿਹੜੀ ਥਾਂ ਦੀ ਸ਼ਾਸਕ ਸੀ ਰਾਣੀ ਦੁਰਗਾਵਤੀ ਦੱਸਿਆ ਜੋ ਜੀ। ਹਲਦੀ ਘਾਟੀ ਦੀ ਲੜਾਈ ਕਦੋਂ ਹੋਈ, ਕਿੰਦੇ ਕਿੰਦੇ ਵਿੱਚ ਹੋਈ, ਕਿਸ ਕਿਸ ਨੇ ਲੀਡ ਕੀਤਾ, ਕੀ ਰਿਜ਼ਲਟ ਨਿਕਲੇ ਦੱਸਿਆ ਜੋ ਜੀ। ਹਲਦੀ ਘਾਟੀ ਦੀ ਲੜਾਈ ਦੇ ਬਾਰੇ, ਹਲਦੀ ਘਾਟੀ ਦੀ ਲੜਾਈ ਦੇ ਬਾਰੇ ਦੱਸਿਆ ਜੋ। ਜਦੋਂ ਨਾਦਰ ਸ਼ਾਹ ਨੇ ਭਾਰਤ ਤੇ ਹਮਲਾ ਕੀਤਾ ਤਾਂ ਕਦੋਂ ਹਮਲਾ ਕੀਤਾ, ਉਦੋਂ ਸ਼ਾਸਕ ਕੌਣ ਸੀ ਔਰ ਉਹ ਕੀ ਲੁੱਟ ਕੇ ਲੈ ਗਿਆ ਉਹ ਦੱਸਿਆ ਜੋ ਜੀ। ਜਿਹੜੇ ਔਰੰਗਜ਼ੇਬ ਤੋਂ ਬਾਅਦ ਜਿਹੜੇ ਸ਼ਾਸਕ ਬਣੇ ਉਹਨਾਂ ਦਾ ਆਰਡਰ ਕੀ ਹੈ, ਬਹਾਦਰ ਸ਼ਾਹ ਪਹਿਲਾਂ ਆਇਆ ਉਸ ਤੋਂ ਬਾਅਦ ਕੌਣ ਆਇਆ, ਉਸ ਤੋਂ ਬਾਅਦ ਕੌਣ ਆਇਆ, ਉਹ ਆਰਡਰ ਲਿਖਿਆ ਜੋ ਜੀ, ਠੀਕ ਹੈ। ਜਦੋਂ ਇਹ ਲੈਕਚਰ ਫਿਨਿਸ਼ ਹੋ ਜਾਵੇ ਮੈਂ ਕੁਝ ਕੁਐਸਚਨ ਪੁੱਛੇ ਹੈ, ਜੇ ਉਹਨਾਂ ਦੇ ਆਂਸਰ ਆਉਂਦੇ ਹੋਣ ਤਾਂ ਇਹਨੂੰ ਫਿਨਿਸ਼ ਹੋਣ ਤੋਂ ਬਾਅਦ ਉਹ ਆਂਸਰ ਲਿਖਣੇ ਹੈ, ਠੀਕ ਹੈ, ਲਿਖਿਆ ਜੋ ਜ਼ਰੂਰ ਉਹਨਾਂ ਦੇ ਆਂਸਰ। ਥੈਂਕ ਯੂ ਜੀ, ਥੈਂਕਸ ਅਲੋਟ। ਔਰ ਲਾਈਕ, ਜਿਹੜਾ ਵੀ ਪਰਸਨ ਇਸ ਲੈਕਚਰ ਨੂੰ ਜਦੋਂ ਮਰਜ਼ੀ ਦੇਖੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਲਾਈਕ, ਠੀਕ ਹੈ ਜੀ, ਓਕੇ। Portions.